जी तुसी देख रहे हो रेडियो साडे वाला ते मैं तुहाडा दोस्त लाडी सिंह पटियाला। तो दोस्तों हमिल्टन स्टूडियो तो एक बार तुहाडी सेवा दे विच लाइव हाजिर हो गए हैं। बड़े ही प्यारे जे मेहमान अज साडे विड़े दे विच पहुंचे ने एम डी सिंह जिहड़े पंजाबी राइटर भी ने ते पंजाबी बहुत वधिया सिंगिंग भी करदे ने। ते 2009 दे विच इन्हां नूं इंग्लैंड जाण दा मौका मिलिया सी ते 4 साल दा सफर अपना इन्हां ने तय कीता उत्थे ते कुछ कारण करके हिंदुस्तान वापस परते ते फिर अपने जीवन की दुबारा इन्होंने शुरुआत की। तकरीबन 2014-15 तो न्यूजीलैंड पहुंचे अपने हम सफर के नाल ते बहुत प्यारा लिखते भी ने बहुत प्यारा गाते भी ने। गल बात करेंगे अज के इस प्रोग्राम की खास मुलाकात के खास मेहमान के नाल दसांगे जीवनी किवें दी रही ते की मन के बलबले ने की चाहते हैं। पहले इन्हां दा स्वागत करते हैं फिर गल बात करेंगे। भाजी बहुत बहुत स्वागत है रेडियो साडे वाला दे स्टूडियो दे विच तुसी पहुंचो तुहाडा बहुत धन्यवाद। धन्यवाद, थैंक यू वेरी मच भाजी। भाजी ए आपां गल्लां बातां दा सिलसिला उत्थों शुरू करांगे। 2000 तुसी क्या 9 दे विच तुसी इंग्लैंड चले जांदे हो। हांजी, पिछोकड़ तुहाडा हैगा हरियाणा भेवा तों। हांजी, ते किवें दा उत्थे एक्सपीरियंस रिहा पहलां साडे श्रोतियां नाल आपां ओह एक्सपीरियंस भी जरूर शेयर करिए। जरूर जी, जरूर। 2009 असी मैं गया जी स्टूडेंट वीजे ते इंग्लैंड ते रिसेशन टाइम चलदा सी बहुत ज्यादा ते वेरी हार्ड सी जॉबां लभनियां बहुत ज्यादा हार्ड कैश ते काम करना लंबे लंबे आवर लाना स्टूडेंट वीजे ते लाइफ तुहानू पता ही है जी ते अपना असाइनमेंट्स बनानियां ते अगे दे वीजे दी टेंशन। 4 साल दे स्ट्रगल तो बाद समझ आया कि भी अपने लिए है नहीं सिस्टम सैट। तो फिर अपना उत्थे जदों आपां काम करदे आ जॉबां ते जांदे आ दिहाड़ियां करदे आ तां बहुत ज्यादा अंदर फीलिंग आंदी आ बंदा लोनली महसूस करदा। उत्थे दे गाउंदे सी शौक सी पहलां दा कि न्यूजीलैंड आके शौक पैदा होया? नहीं, शौक हैगा भाजी बचपन तो ही जी। बचपन तो ही शौक सी, पहला मैं गांदा सी गाने लिखे पुराने सिंगरां दे स्टूडेंट जदों आपां स्कूल च पढ़दे हुंदे आ बाल सभा वगैरह हुंदी आ कोई भी फंक्शन हुंदा उत्थे गांदे हुंदे सी। ते जदों आपां अगे अगे लाइफ च जांदे आ उस हिसाब नाल जिद्दां जिद्दां लाइफ अपनी प्रोग्रेस करदी आ फीलिंग आउंदी आ थॉट्स आउंदे आ फिर आपां उहनां नूं लिखणा शुरू कीता इंग्लैंड जाके। जदों फैमिली नूं आपां सारी चीज़ां दस नहीं सकदे की स्ट्रगल है क्योंकि माँ बाप नूं दसोंगे तो उत्थे भी तुहाडे थॉट्स आंदे सीगे कि कुछ लिखिए कुछ गाइए पर जिवें असाइनमेंट्स है तुहाडी स्टडी है उहदे नाल वीजा दी ट्रबल चल रही कोई होर मुश्किलां चल रही बट उह प्रोपर तुसीं नहीं कर पाए उत्थे? नहीं, हांजी, मतलब मैं परसू नहीं कर पाया एज अ प्रोफेशनल सिंगिंग जी जी, बट राइटिंग उदों दी चलदी। राइटिंग उदों दी चलदी। गाना लिख के दित्ता? नहीं नहीं। अच्छा, किसे नूं दित्ता? नहीं, मैं दित्ता नहीं कदे भी गाना किसे नूं लिख के क्योंकि मेरी सोच इदां कि वो मेरे थॉट्स हैं मेरी फीलिंग्स हैं जिंदगी दी जुड़ी चीज़ां सारियां मैं अपनी लिखियां ते ओह मैं मतलब शेयर नहीं करनी। न्यूजीलैंड कड़े साल दे तुसी आंदे? न्यूजीलैंड असी आए जी 2014 दिसंबर। हांजी जी। ते फिर असी आए सी पामस्टन नॉर्थ शहर उत्थे अपना स्टूडेंट वीजे ते वाइफ सी मेरी जी जी ते उत्थे ते अपना शुरुआत कीती। फिर असी वांगन वी गए उत्थे अपना जॉब तो पी आर वगैरह सारा वो स्ट्रगल चलिया। फिर जो पी आर होगी तो 2018 ची हैमिल्टन मूव होगी। अच्छा, 2018 हैमिल्टन मूव हो जाते? हाँ जी। उस तो बाद फिर वो पीरियड भी रहा गाने का शौक के नहीं उदो नहीं रहा कि इतने भी स्ट्रगल आके स्टार्ट होगी? हाँ जी, वो स्ट्रगल सेम चल दी है। इंडिया चले गए, ब्याह हो गया, ब्याह तो बाद फिर तुसी न्यूजीलैंड आ गए, उदो वाइफ तो स्टडी करते हैं। हाँ जी, वो असाइनमेंटा करते हैं, तुसी जॉब करते हो, औखा हो जाता? औखा हो गया जी। साडे नाल उदां भी ट्रबल हो गया सी साडा जदो असी पामस्टन नॉर्थ आए सी जी शुरुआत वाले पहले साल च साडा मिसकैरेज हो गया बेबी दा। ओ भाई, ते गीत अपना मैं अपने मुंडे लिए लिखिया सी जो मेरा बेबी होया सी। अच्छा, मेरे नाल बहुत अटैच है क्योंकि वाइफ मेरी काम करती थी तो मैं उन्हें सामदा हुंदा सी मतलब बेबी सिटिंग जिहड़ी तुसी। हाँ जी, हाँ जी, मैं प्रोपर मतलब सारी करदे वैसे मैं भी कर रहा फर्स्ट हाँ फर्स्ट मोमेंट तो लेके हुण तक दा ओहदे नाल जो भी मेरी हैगी फीलिंग्स जुड़ी हुई है सारियां जी ओहदे ते लिखिया होया गाना मैं जी। प्लीज ते हो तोतली जुबान नाल कहंदा डैडा डैडा हौली हौली सिखदा ए जिंदगी दा कैदा हौली हौली सिखदा ए जिंदगी दा कैदा ओदी ही क्यूट जी समाइल ओदी ही क्यूट जी समाइल मेरा लाउंदी ऐ थकेवा
शुक्र या दाता इन्ना दिता मिठा मेवा क्या हुआ? तेरा शुक्र या दाता इन्ना दिता मिठा मेवा लिखा क्या बात है क्या बात है। थोड़े किसी करीबी ने दोस्त ने मैं दसा कि तुसी शुभदीप सिंह सिद्धू मूसेवाला हाँ जी जेडे बड़े प्रसिद्ध ते मरहूम गायक हुए ने ते साड़ी पंजाबी मां बोली की गल की जाए साड़ी पगड़ी नूं बड़ा उन्होंने प्रमोट किया पंजाबीयत नूं बड़ा दुनिया के कोने कोने च प्रमोट किया तुसी उन्होंने भी कोई डेडिकेट सोंग लिखा जो लिखा सी जेकर वह भी तुसी कोई चंद लाइना साड़े श्रोतियां नूं साझा करनियां चाहो तां हां जी हां जी श्योर श्योर हो अजकल डारा मुंडिया दी बस कुड़िया पिछे नी अणखा नाल जीना ता बस मरदा हिस्से नी ओहिक ते गोली खा जांदे ओहिक ते गोली खा जांदे ना पिठ दिखांदे ने ओ लेजेंड मूसे वर्गे ना मुड़ मुड़ के आंदे ने ओ लेजेंड सिद्धू वर्गे ना मुड़ मुड़ के आंदे ने। गीत तुसी बहुत वधिया लिखे थोड़ किवें चलता है जॉब करदे होने हो घरे बच्चियां नूं पढ़ाउंदे हो फैमिलीज गल करदे हो थॉट मतलब किवें दिमाग एक कम किवें करदा वी आज लिखी जावे जो फ्यूचर दे विच आना है वो लिखदे हो कि जो प्रेजेंट चल रहा है जो बीत गया की दिमाग च की मतलब चीजां चल रही दिमाग पाजी पहला शुरू च मैं कोशिश कीती थी कि सोच के लिखे जावे जदों मैं लंदन गया अच्छा ते सोच के लिखण दे 2010-11 दी गल तुसी कर रहे हो हां जी स्टार्टिंग पीरियड थी 2009-10-11 ਤਾਂ ਫਿਰ ਜਦੋਂ ਸੋਚ ਕੇ ਲਿਖਦੇ ਆ ਤਾਂ ਆਪਾਂ ਸਟਕ ਹੋ ਜਾਂਦੇ ਆ ਇੱਕ ਮੁਖੜੇ ਤੋਂ ਬਾਅਦ ਖਤਮ ਉਹ ਤੋਂ ਬਾਅਦ ਆਪਾਂ ਨੂੰ ਫਿਰ ਥੋੜੀ ਨਹੀਂ ਆਉਂਦੇ ਕਿਉਂਕਿ ਆਪਾਂ ਸੋਚ ਰਹੇ ਹਾਂ ਕਿਸੇ ਚੀਜ਼ ਨੂੰ ਬਣਾ ਕੇ ਪ੍ਰੈਜੈਂਟ ਕਰ ਰਹੇ ਹਾਂ ਪਰ ਜਦੋਂ ਆਪਾਂ ਲਾਈਫ ਜਿੱਦਾਂ ਜ਼ਿੰਦਗੀ ਚੱਲ ਰਹੀ ਹੈ ਉਹ ਵਾਲਾ ਐਕਸਪੀਰੀਅੰਸ ਲਿਖਦੇ ਹਾਂ ਫਿਰ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ ਬਿਨਾਂ ਸੋਚੇ ਕਲਮ ਜਿਹੜੀ ਹਾਂ ਫਿਰ ਉਹ ਚੱਲਦੀ ਹੈ ਬਸ ਆਪਣਾ ਹੁਣ ਆਪਣਾ ਕੀ ਥੋਟਸ ਜਿੱਦਾਂ ਕਦੇ ਡਰਾਈਵਿੰਗ ਕਰਦੇ ਹਾਂ ਜਾਂ ਆਪਣਾ ਕੰਮ ਤੇ ਹਾਂ ਇਕੱਲੇ ਬੈਠੇ ਹਾਂ ਘਰੇ ਬੈਠੇ ਹਾਂ ਜਾਂ ਘੁੰਮਣ ਗਏ ਹਾਂ ਤਾਂ ਆ ਜਾਂਦੇ ਆ ਥੋਟਸ ਇੱਦਾਂ ਕਿ ਜ਼ਿੰਦਗੀ 'ਚ ਚੱਲ ਕੇ ਰਿਹਾ ਬਾਹਰ ਕਿਸੇ ਦਾ ਬਿਹੇਵ ਬੰਦੇ ਬਿਹੇਵ ਕਿੱਦਾਂ ਕਰ ਰਹੇ ਹਾਂ ਕਿਹੜੇ ਹਿਸਾਬ ਨਾਲ ਆਪਣਾ ਦੁਨੀਆਦਾਰੀ ਚੱਲ ਰਹੀ ਹੈ ਹੇਟ ਦਾ ਮਾਹੌਲ ਕਿੱਦਾਂ ਹੋਇਆ ਕੀ ਹਿਸਾਬ ਚੱਲ ਰਿਹਾ ਤਾਂ ਉਹ ਸਾਰੇ ਥੋਟਸ ਜਦੋਂ ਆਉਂਦੇ ਆ ਤਾਂ ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਪਰੋ ਦਈਏ ਸ਼ਬਦਾਂ 'ਚ ਕਿਉਂਕਿ ਜਿਹੜੀ ਤੁਕ ਬੰਦੀ ਆ ਉਹ ਇੱਦਾਂ ਆਉਂਦੀ ਨਹੀਂ ਉਹ ਆਉਂਦੀ ਉਦੋਂ ਆ ਜਦੋਂ ਆਪਾਂ ਗਾਏ ਅਜੇ ਭਾਜੀ ਆਪਣੇ ਆ ਗਏ ਚਾਰ ਪੰਜਵਾਂ ਅਜੇ ਰੈਡੀ ਹੈ ਮਾਰਕੀਟ ਦੇ ਵਿੱਚ ਚਾਰ ਗਾਣੇ ਹਾਂਜੀ ਹਾਂਜੀ ਇੱਕ ਮੇਰਾ ਅਮਨਿੰਦਰ ਭੰਗੂ ਨਾਲ ਰੈਪ ਆਇਆ ਇੱਕ ਮੇਰਾ ਆਪਣਾ ਖੁਦ ਦਾ ਰੈਪ ਆ ਭੰਗੂ ਸਾਹਿਬ ਤਾਂ ਸਾਡੇ ਹੈਮਿਲਟਨ ਦੇ ਹੀ ਹਾਂਜੀ ਹਾਂਜੀ ਉਹ ਵੀ ਬੜਾ ਅੱਛਾ ਗਾਉਂਦੇ ਅੱਛਾ ਗਾਉਂਦੇ ਬਹੁਤ ਵਧੀਆ ਨਾਈਸ ਉਹਨਾਂ ਦਾ ਕੱਲ ਨਵਾਂ ਗੀਤ ਕੋਈ ਮਾਰਕੀਟ 'ਚ ਆਇਆ ਨਵਾਂ ਹਾਂਜੀ ਨਵਾਂ ਆਇਆ ਉਹ 'ਚ ਆਪਣਾ ਵੀ ਹੈਗਾ ਰੋਲ ਉਹ 'ਚ ਹਾਂਜੀ ਬਟ ਸਿੰਗਿੰਗ ਉਹਨਾਂ ਦੀ ਆਪਣਾ ਤਾਂ ਸ਼ੂਟ 'ਚ ਗਏ ਸੀ ਆਪਾਂ ਵੀਡੀਓ ਸ਼ੂਟ ਐਮ ਡੀ ਸਿੰਘ ਹੁਣ ਕਿਹੜੇ ਪੰਜਾਬੀ ਗਾਇਕਕਾਰ ਨੂੰ ਪਸੰਦ ਕਰਦੇ ਨੇ ਫੋਲੋ ਕਿਹਨੂੰ ਕਰਦੇ ਨੇ ਫੋਲੋ ਭਾਜੀ ਦੇਖੋ ਆਪਾਂ ਜਿਹੜੇ ਏਰੀਏ ਤੋਂ ਅਸੀਂ ਆਏ ਹਾਂ ਉਦੋਂ ਤਾਂ ਆਪਾਂ ਗੁਰਦਾਸ ਮਾਨ ਸਾਹਿਬ ਸਤਿੰਦਰ ਸਰਤਾਜ ਮਤਲਬ ਮੈਂ ਸਾਰੇ ਸੁਣੇ ਫੇਵਰਿਟ ਤੁਹਾਡਾ ਕਿਹੜਾ ਪੰਜਾਬੀ ਸਿੰਗਰ ਕਿਹਨੂੰ ਮਤਲਬ ਸੋਚੋ 100 ਨੰਬਰ ਦੇਣਾ ਚਾਹੋਗੇ ਵੀ ਆਹ ਯਾਰ ਵਧੀਆ ਗਾਉਂਦਾ ਹੈ ਭਾਜੀ ਸਾਰੇ ਕਲਚਰ ਜਿਹੜਾ ਸਾਡਾ ਕਲਚਰ ਹੈ ਉਹਦੇ ਨਾਲ ਗਾਉਂਦਾ ਹੈ ਉਹ ਫਿਰ ਸਤਿੰਦਰ ਸਰਤਾਜ ਸਤਿੰਦਰ ਸਰਤਾਜ ਹਾਂਜੀ ਤੇ ਰਾਈਟਰ ਕਿਹੜਾ ਤੁਹਾਨੂੰ ਪਸੰਦ ਰਾਈਟਿੰਗ ਮੈਨੂੰ ਸਰਤਾਜ ਜੀ ਵਧੀਆ ਲੱਗਦੀ ਹੈ ਅੱਛਾ ਤੇ ਰਾਈਟਿੰਗ ਮੈਨੂੰ ਜਿਹੜੀ ਆਪਣਾ ਹਿਪ ਹੌਪ 'ਚ ਸਿੱਧੂ ਦੀ ਵਧੀਆ ਲੱਗਦੀ ਹੈ ਬਾਕੀ ਬਾਕੀ ਤਾਂ ਭਾਜੀ ਆਪਾਂ ਹਰੇਕ ਚੰਗਾ ਗਾਣਾ ਸੁਣਦੇ ਬੱਬੂ ਮਾਨ ਸਾਹਿਬ ਨੂੰ ਸੁਣਿਆ ਕਦੀ ਹਾਂਜੀ ਉਹਨਾਂ ਨੂੰ ਸੁਣ ਕੇ ਵੱਡੇ ਹੋਏ ਆਪਾਂ ਉਸ ਏਰੀਏ ਤੋਂ ਹੀ ਕਾਫੀ ਬੰਦੇ ਉਹਨਾਂ ਨੂੰ ਸੁਣ ਕੇ ਵੱਡੇ ਹੋਏ ਹਾਂਜੀ ਹਾਂਜੀ ਤੇ ਕਾਫੀ ਜਿਹੜੇ ਗੀਤਕਾਰ ਨੇ ਲਿਖਦੇ ਨੇ ਜਾਂ ਗਾਉਂਦੇ ਨੇ ਉਹ ਕਾਫੀ ਉਹਨਾਂ ਨੂੰ ਸੁਣ ਕੇ ਵੱਡੇ ਬੜੇ ਵੱਡੇ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ ਹਾਂਜੀ ਉਹਨਾਂ ਨੇ ਬਹੁਤ ਕੁਛ ਦਿੱਤਾ ਬਹੁਤ ਕੁਛ ਲਿਖਿਆ ਵਧੀਆ ਲਿਖਿਆ ਤੇ ਜਿੱਦਾਂ ਜਿੱਦਾਂ ਹੁਣ ਟਾਈਮ ਪ੍ਰੋਗਰੈਸ ਕਰਦਾ ਮਿਊਜ਼ਿਕ ਦੀ ਡਾਇਰੈਕਸ਼ਨ ਚੇਂਜ ਹੁੰਦੀ ਜਾਂਦੀ ਆ ਹਿਪ ਹੌਪ ਦਾ ਜ਼ਿਆਦਾ ਆ ਗਿਆ ਆਪਣਾ ਕਲਾਸੀਕਲ ਪਰ ਕਹਿ ਸਕਦੇ ਕਿ ਸਿੱਧੂ ਮੂਸੇਵਾਲੇ ਨੇ ਤਾਂ ਇੱਕ ਵਾਰੀ ਪੰਜਾਬੀ ਇੰਡਸਟਰੀ ਤੱਕ ਪਾਤੀ ਸੀ ਪੰਜਾਬੀ ਇੰਡਸਟਰੀ ਨੂੰ ਐਨ ਸਿੱਖਰਾਂ ਤੇ ਜਿਵੇਂ ਕਹਿੰਦੇ ਨੇ ਵੀ ਜੰਪ ਹੋ ਗਿਆ ਇੱਕਦਮ ਸਿੱਧੂ ਬਾਈ ਨੇ ਤਾਂ ਮਤਲਬ ਕਿ ਸਾਰੇ ਜਗ੍ਹਾ ਹੀ ਪਾਤੀ ਤੱਕ ਉਹਨਾਂ ਨੇ ਤਾਂ ਗੋਰਿਆਂ 'ਚ ਕਾਲਿਆਂ 'ਚ ਹਿਪ ਹੌਪ ਨੂੰ ਉਹਨਾਂ ਨੇ ਇੱਕ ਨਾ ਉਹ ਦਿੱਤਾ ਹਿਪ ਹੌਪ ਬਿੱਟਾਂ ਦੇ ਵਿੱਚ ਪੰਜਾਬੀ ਠੇਠ ਗਾਣੇ ਆਪਣੇ ਫਿੱਟ ਕਰਨੇ ਇਹ ਬਹੁਤ ਆਸਾਨ ਚੀਜ਼ ਨਹੀਂ ਬਹੁਤ ਹਾਰਡ ਪਰ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀ ਜਾਂ ਜੋ ਗੀਤਾਂ ਵਿੱਚ ਲਿਖਦੇ ਸੀ ਉਹ ਗੱਲਾਂ ਹੁਣ ਤੱਕ ਤੁਸੀਂ ਦੇਖੋ ਜੱਗ ਜਾਹਰ ਨੇ ਹੁਣ ਤੱਕ ਚੱਲ ਰਹੀਆਂ ਨੇ ਹਾਂਜੀ ਪਰ ਫਿਊਚਰ ਦੇ ਵਿੱਚ ਵੀ ਉਹ ਗੱਲਾਂ ਚੱਲਣਗੀਆਂ ਭਾਜੀ ਉਹ ਫਿਰ ਜ਼ਿੰਦਗੀ ਦੇ ਸੱਚ ਲਿਖੇ ਹੋਏ ਥੋਟਸ ਉਹੀ ਹੈ ਨਾ ਕਿ ਆਪਾਂ ਜਿਹੜਾ ਮੈਂ ਹੁਣ ਗੱਲ ਕਰਕੇ ਹਟਾ ਕਿ ਇੱਕ ਤਾਂ ਆਪਾਂ ਲਿਖਣਾ ਬਣਾ ਕੇ ਲਿਖਣਾ ਇੱਕ ਆਪਾਂ ਚਲਦੀ ਲਾਈਫ ਲਿਖਣੀ ਉਹਨਾਂ ਨੇ ਚਲਦੀ ਲਾਈਫ ਲਿਖੀ ਆਪਣੀ ਸਾਰੀ ਜੋ ਉਹਨਾਂ ਦੀ ਲਾਈਫ 'ਚ ਕਰੰਟ 'ਚ ਚੱਲ ਰਿਹਾ ਸੀ ਸਾਰਾ ਕੁਝ ਉਹਨਾਂ ਨੇ ਉੱਥੇ ਲਿਖਿਆ ਥੋੜਾ ਜਿਹਾ ਪਿੱਛੇ ਜਾਵਾਂਗੇ ਸਕੂਲਿੰਗ ਕਿੱਥੇ ਕਿਹੜੇ ਸ਼ਹਿਰ ਦੀ ਸਕੂਲਿੰਗ ਤੁਹਾਡੀ ਰਹੀ ਮੈਨੂੰ ਲੱਗਦਾ ਸੀ ਪੰਜਾਬ ਤੋਂ ਵੀ ਪਿਛੋਕੜ ਹੈ ਤੁਹਾਡਾ ਜੇ ਤੁਸੀਂ ਹੁਣ ਹਰਿਆਣੇ ਚਲੇ ਗਏ ਪਰ ਪੰਜਾਬ ਦੇ ਵਿੱਚ ਵੀ ਤੁਹਾਡਾ ਪਿਛੋਕੜ ਹੈ ਸਕੂਲਿੰਗ ਕਿੱਥੋਂ ਰਹੀ ਤੁਹਾਡੀ ਸਕੂਲਿੰਗ ਮੇਰੀ ਤਾਂ ਭਾਜੀ ਹਰਿਆਣੇ 'ਚ ਹੋਈ ਹੈ ਹਰਿਆਣਾ ਭੇਵੇ ਸ਼ਹਿਰ ਦੇ ਆਪਣਾ ਭੇਵੇ ਟੂ ਚੀਕਾ ਰੋਡ ਤੇ ਸਾਡਾ ਪਿੰਡ ਪੈਂਦਾ ਸ਼ਾਕ ਬਾਖਲੀ ਤੇ ਕਰਾ ਸਾਹਿਬ ਗੁਰਦੁਆਰਾ ਉੱਥੇ ਤੇ ਉੱਥੇ ਤੇ ਹੋਈ ਆਪਣੀ
ਪਹਿਲਾਂ ਸਕੂਲ 'ਚੋਂ ਹੀ ਆ ਆਪਣੇ ਪਿੰਡ 'ਚੋਂ ਪ੍ਰਾਈਵੇਟ ਸਕੂਲ ਤੋਂ, ਅਤੇ ਬਾਅਦ 'ਚ ਅਸੀਂ ਸਰਕਾਰੀ ਸਕੂਲ ਉੱਥੇ ਆਪਣਾ ਹੈਗਾ ਬਾਕਲੀ ਜਿਹੜਾ ਸ਼ਹਿਰ ਪੈਂਦਾ ਸਾਡੇ ਪਿੰਡ ਪੈਂਦਾ ਸਾਡੇ ਪਿੰਡ ਲਾਗੇ ਉੱਥੇ 'ਤੇ ਹੋਈ ਹੈ, ਪੇਵੇ ਰੋਡ 'ਤੇ ਹੈ, ਪੇਵੇ ਰੁਚੀਕਾ ਰੋਡ। ਅਤੇ ਸਕੂਲਿੰਗ ਤੋਂ ਆਪਣਾ ਉਹੀ ਸਕੂਲ 'ਚ ਜਿਹੜੇ ਵੀ ਫੰਕਸ਼ਨ ਵਗੈਰਾ ਹੁੰਦੇ ਸੀ, ਕਿਉਂਕਿ ਮੈਂ ਜਿੰਨਾ ਚਿਰ ਵੀ ਮੈਂ ਉੱਥੇ ਪੜ੍ਹਿਆ ਮੈਂ ਟੋਪਰ ਰਿਹਾ, ਡਿਸਟ੍ਰਿਕਟ ਟੋਪਰ, ਸਕੂਲ ਟੋਪਰ ਹਰੇਕ ਸਬਜੈਕਟ 'ਚ, ਆਪਣਾ ਸਪੋਰਟਸ 'ਚ ਵੀ ਆਪਣਾ, ਅਤੇ ਸਿੰਗਿੰਗ ਵਗੈਰਾ ਜੋ ਵੀ ਕੋਈ ਆਪਣਾ ਗਜ਼ਲ ਸ਼ਾਇਰੀ ਕਵਿਤਾ ਵਗੈਰਾ ਕੁਛ ਵੀ ਰੀਪ੍ਰਜੈਂਟ ਕਰਨਾ, ਆਪਣਾ ਸਕੂਲ ਨੂੰ ਰੀਪ੍ਰਜੈਂਟ ਕਰਨਾ, ਕਲਾਸ ਨੂੰ ਰੀਪ੍ਰਜੈਂਟ ਕਰਨਾ, ਇਹ ਬਚਪਨ ਤੋਂ ਚੱਲ ਰਿਹਾ। ਅਤੇ ਮਾਂ ਬਾਪ ਦੇ ਉੱਤੇ ਵੀ ਕੋਈ ਗੀਤ ਲਿਖਿਆ, ਕੋਈ ਮਾਂ ਦੇ ਉੱਤੇ ਜਾਂ ਕੋਈ ਫਾਦਰ ਦੇ ਉੱਤੇ ਕੋਈ ਗੀਤ ਲਿਖਿਆ ਤੁਸੀਂ? ਹਾਂਜੀ, ਫਾਦਰ ਸਾਹਿਬ 'ਤੇ ਲਿਖਿਆ ਹੋਇਆ ਮੈਂ ਆਪਣੇ ਕੁਛ। ਤੁਸੀਂ ਮੋਬਾਈਲ 'ਚੋਂ ਦੇਖ ਕੇ ਸਾਨੂੰ? ਨਹੀਂ ਨਹੀਂ, ਆਪਾਂ ਨੂੰ ਉਦਾਂ ਹੀ ਯਾਦ ਹੈ। ਅੱਛਾ, ਪਲੀਜ਼ ਤੁਸੀਂ ਦੋ ਲਾਈਨਾਂ ਜ਼ਰੂਰ ਸ਼ੇਅਰ ਕਰੋ, ਆਪਣੀ ਲਹਿਜ ਹੀ ਗਾਇਓ। ਹਾਂਜੀ ਹਾਂਜੀ, ਮੈਂ ਇੱਕ ਵਾਰ ਦੇਖ ਲੈਂਦਾ। ਹਾਂਜੀ, ਪਲੀਜ਼ ਦੇਖੋ ਤੁਸੀਂ ਆਰਾਮ ਨਾਲ। ਤਾਂ ਦੋਸਤੋ, ਤੁਹਾਨੂੰ ਦੁਬਾਰਾ ਦੱਸ ਦਈਏ ਕਿ ਹੈਮਿਲਟਨ ਸਟੂਡੀਓ ਤੋਂ ਅਸੀਂ ਲਾਈਵ ਚੱਲ ਰਹੇ ਹਾਂ, ਅਤੇ ਐਮ ਡੀ ਸਿੰਘ ਜਿਹੜੇ ਸਾਡੇ ਹੈਮਿਲਟਨ ਸ਼ਹਿਰ ਦੇ ਵਿੱਚ ਰਹਿੰਦੇ ਨੇ, ਬੜਾ ਅੱਛਾ ਲਿਖਦੇ ਨੇ ਅਤੇ ਬੜਾ ਅੱਛਾ ਗਾਉਂਦੇ ਨੇ। ਤਕਰੀਬਨ 400 ਤੋਂ ਉੱਪਰ ਇਹਨਾਂ ਨੇ ਗਾਣੇ ਲਿਖਤੇ ਹੈ, ਅਤੇ 4 ਜਾਂ 5 ਗਾਣੇ ਜਿਹੜੇ ਇਹਨਾਂ ਦੇ ਮਾਰਕੀਟ ਦੇ ਵਿੱਚ ਨੇ। ਇੱਕ ਨਵਾਂ ਇਹਨਾਂ ਨੇ ਗੀਤ ਦੇ ਵਿੱਚ ਰੋਲ ਪਲੇ ਕੀਤਾ, ਅਮਿੰਦਰ ਭੰਗੂਣਾ ਦਾ ਨਵਾਂ ਗੀਤ ਆਇਆ ਉਹਦੇ ਨਾਲ ਵੀ ਤੁਹਾਨੂੰ ਦਿਖਣਗੇ ਗਾਣੇ ਵਿੱਚ, ਜਾਂ ਇਹਨਾਂ ਦੇ ਕੁਛ ਬੋਲ ਨੇ ਉਹਦੇ ਵਿੱਚ। ਭਾਜੀ ਬੋਲ ਨਹੀਂ ਨਹੀਂ, ਉਹ ਸਿਰਫ ਵੀਡੀਓ ਹੈ ਜੀ। ਅੱਛਾ, ਉਹਦੇ ਵਿੱਚ ਤੁਹਾਡੀ ਵੀਡੀਓ? ਹਾਂਜੀ। ਫਾਦਰ ਦੇ ਉੱਤੇ ਇਹਨਾਂ ਨੇ ਗੀਤ ਬੜਾ ਵਧੀਆ ਲਿਖਿਆ, ਉਹ ਸੁਣਾਂਗੇ ਆਪਾਂ ਚੰਦ ਲੈਣਾ ਉਹਦੀ। ਜੀ ਭਾਜੀ। ਹੋ ਮੈਂ ਚ ਆ ਗਈ ਪੈਰਾਂ 'ਚ ਅੱਜ ਜੁੱਤੀ ਬਾਪੂ ਵਾਲੀ ਨੀ, ਉਹਦੇ ਲਈ ਮੈਂ ਬੱਚਾ ਅੱਜ ਵੀ ਉਮਰ ਭਾਵੇਂ ਆ 40 ਦੀ, ਹਰ ਪਲ ਮੇਰੇ ਨਾਲ ਖੜਾ ਬੋੜ ਵਾਲੀ ਮੈਨੂੰ ਛਾਂ ਦਿੰਦਾ, ਬਾਪੂ ਮੇਰੀਆਂ ਫਿਕਰਾਂ ਨੂੰ ਮਿੰਟਾਂ ਦੇ ਵਿੱਚ ਮੁਕਾ ਦਿੰਦਾ, ਹੋ ਬਾਪੂ ਮੇਰੀਆਂ ਫਿਕਰਾਂ ਨੂੰ ਮਿੰਟਾਂ ਦੇ ਵਿੱਚ ਮੁਕਾ ਦਿੰਦਾ। ਕੀ ਬਾਤ ਹੈ, ਕਮਾਲ ਹੈ। ਇਹ ਤਾਂ ਮੇਰਾ ਵੀ ਦਿਲ ਕਰ ਗਿਆ ਵੀ ਤਾੜੇ ਮਾਰਨ ਨੂੰ, ਕਿ ਮਾਂ ਦੇ ਉੱਤੇ ਤਾਂ ਸਾਰੇ ਲਿਖਦੇ, ਮਾਂ ਦੇ ਉੱਤੇ ਲਿਖਣਾ ਵੀ ਚਾਹੀਦਾ, ਕਿਉਂਕਿ ਰੱਬ ਨੇ ਵੀ ਕਿਹਾ ਕਿ ਭਾਈ ਮੈਂ ਘਰਾਂ ਦੇ ਵਿੱਚ ਨਹੀਂ ਪਹੁੰਚ ਪਾਇਆ ਤਾਂ ਮਾਂ ਹਾਂਜੀ ਜਿਹੜੀ ਹੈ ਪੂਰਾ ਸਾਥ ਦਿੰਦੀ ਹੈ। ਮਾਂ ਦੇ ਉੱਪਰ ਮੈਂ ਲਿਖ ਰਿਹਾ ਜੀ, ਉਹ ਫਾਦਰ ਦੇ ਉੱਤੇ ਲਿਖਿਆ ਤਾਂ ਤੁਹਾਡਾ ਬਹੁਤ ਧੰਨਵਾਦ, ਥੈਂਕ ਯੂ। ਮਾਂ ਦੇ ਉੱਪਰ ਵੀ ਲਿਖ ਰਿਹਾ ਮੈਂ ਅਜੇ, ਉਹ ਮੇਰਾ ਇਨ ਬਿਟਵੀਨ 'ਚ ਪਿਆ, ਮਿਡਲ 'ਚ ਪਿਆ, ਥੋੜਾ ਜਿਹਾ ਆਪਣਾ ਸਿਸਟਮ ਚੱਲ ਰਿਹਾ ਇੱਦਾਂ ਹੀ ਨਾ, ਆਪਣਾ ਗਾਣੇ ਦੇ ਵਿੱਚ ਇੱਧਰ ਵੀ ਦੀ ਉੱਧਰ ਵੀ ਜੀ। ਕਿਹੜੇ ਕਿਹੜੇ ਗਾਣੇ ਹੁਣ ਤੁਸੀਂ ਗਾਣ ਜਾ ਰਹੇ ਹੋ? ਲਿਖ ਤੁਸੀਂ ਕਾਫੀ ਦਿੱਤੇ ਤੇ ਗਾਏ ਤੁਸੀਂ ਹਲੇ ਘੱਟ ਹੈ। ਹਾਂਜੀ, ਸਮੇਂ ਦੀ ਆਪਾਂ ਕੁਛ ਲਾ ਲਈਏ ਕਿ ਸਮਾਂ ਥੋੜਾ ਜਿਹਾ ਘੱਟ ਹੁੰਦਾ ਜਾਂ ਕੁਛ ਵੀ ਚੀਜ਼ ਆਪਾਂ ਲਾ ਸਕਦੇ ਹਾਂ? ਸਟਰਗਲ ਭਾਜੀ, ਸਟਰਗਲ ਜਿਹੜਾ ਬਾਹਰ ਦਾ ਸਟਰਗਲ ਹੈ, ਬਾਹਰ ਦੀ ਲਾਈਫ ਦਾ, ਤੁਸੀਂ ਵੀ ਹੁਣ ਰਹਿੰਦੇ ਹੋ ਤੇ ਤੁਹਾਨੂੰ ਪਤਾ, ਦੋ ਨਿਆਣੇ ਜੋਬਾਂ ਕਰਨੀਆਂ ਚੋਂ ਪੈਸੇ ਕੱਢਣੇ ਹੈ ਨਾ, ਸਾਰਾ ਫਾਈਨੈਂਸ ਵਗੈਰਾ ਮੈਨੇਜ ਕਰਨਾ, ਤਾਂ ਇਟਸ ਵੈਰੀ ਹਾਰਡ। ਪਰ ਆਪਾਂ, ਮੇਰਾ ਟਾਰਗੇਟ ਹੈ ਕਿ ਹਰ ਮਹੀਨੇ ਇੱਕ ਗਾਣਾ ਆਪਾਂ ਕੱਢਣਾ। ਹਾਂਜੀ, ਉਹ ਮਤਲਬ ਮਿਨੀਮਮ ਟਾਰਗੇਟ ਹੈ, ਉਹ ਤੋਂ ਜ਼ਿਆਦਾ ਵੀ ਹੋ ਸਕਦਾ ਫਿਊਚਰ 'ਚ। ਨਿਊਜ਼ੀਲੈਂਡ ਵਾਲਿਆਂ ਨੂੰ, ਹੈਮਿਲਟਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਹੈਮਿਲਟਨ ਵਾਲਿਆਂ ਨੂੰ ਬਈ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਬਿਲੀਵ, ਵਾਹਿਗੁਰੂ 'ਚ ਬਿਲੀਵ ਕਰੋ, ਬਈ ਹਾਰਡ ਵਰਕ ਆਪਣਾ ਕਰੋ, ਰੱਬ 'ਤੇ ਭਰੋਸਾ ਰੱਖੋ, ਟਾਈਮ ਆਉਂਦਾ ਸਾਰਿਆਂ ਦਾ, ਸਭ ਦਾ ਆਉਂਦਾ ਸਭ, ਹੈ ਨਾ। ਆਪਣਾ ਮਿਹਨਤ ਨਾ ਛੱਡੋ, ਜਿੰਨਾ ਚਿਰ ਤੁਹਾਡੇ ਕੋਲ ਹੈਗਾ ਜੋ ਵੀ ਤੁਹਾਡਾ ਪੈਸ਼ਨ ਹੋਬੀ ਆ, ਬਸ ਉਹਨੂੰ ਫੜ ਕੇ ਰੱਖੋ। ਤੇ ਬਸ ਹੋਰ ਮੈਂ ਤੁਹਾਨੂੰ ਗਾਣਾ ਇੱਕ ਹੋਰ ਸੁਣਾਉਂਦਾ। ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਪਰਿਵਾਰ ਨੂੰ? ਜੀ, ਆਪਣੇ ਪਰਿਵਾਰ ਮੇਰਾ ਬਈ, ਮੈਂ ਥੈਂਕ ਯੂ ਕਰਦਾ ਆਪਣੇ ਮਾਂ ਪਿਓ ਦਾ, ਜਿਨ੍ਹਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਇਸ ਲਾਇਕ ਬਣਾਇਆ ਕਿ ਮੈਂ ਬਾਹਰ ਆ ਕੇ ਇੰਨਾ ਐਕਸਪਲੋਰ ਕਰ ਰਿਹਾ ਚੀਜ਼ਾਂ ਨੂੰ। ਜੇ ਮੈਂ ਬਾਹਰ ਸ਼ਾਇਦ ਨਾ ਆਪਣਾ ਲੰਡਨ ਦੀ ਲਾਈਫ ਨਾ ਐਕਸਪਲੋਰ ਕਰਦਾ ਤਾਂ ਸ਼ਾਇਦ ਮੈਂ ਆਹ ਲਿਖਣਾ ਪੈਂਦਾ ਕਦੇ ਵੀ। ਅਤੇ ਇੰਡੀਆ 'ਚ ਰਹਿ ਕੇ ਤਾਂ ਬਹੁਤ ਘੱਟ ਰਿਸੋਰਸਿਸ ਹੈ, ਅਤੇ ਉੱਥੇ ਤਾਂ ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਇੰਨਾ ਇੰਨਾ ਪੈਸਾ ਲਾ ਕੇ ਇੰਨੇ ਇੰਨੇ ਗਾਣੇ ਰਿਲੀਜ਼ ਕਰਨੇ, ਮਿਊਜ਼ਿਕ ਕਰਾਉਣਾ ਜਾਂ ਕੋਈ ਵੀ ਵੀਡੀਓ ਕਰਨੀ, ਹੈ ਨਾ। ਅਤੇ ਲਾਈਫ ਸਟਿਲ ਇੱਥੇ ਅੱਛੀ ਹੈ, ਬੈਟਰ ਹੈ, ਬਟ ਸਟਰਗਲ ਦੇ ਨਾਲ ਚੱਲਦੀ ਹੈ ਲਾਈਫ, ਸਟਰਗਲ ਤੋਂ ਬਿਨਾਂ ਕੁਛ ਹਾਸਿਲ ਨਹੀਂ ਹੁੰਦਾ, ਤਾਂ ਸਟਰਗਲ ਨਾਲ, ਸਟਰਗਲ ਪੈਰਲ ਚੱਲਦਾ। ਤੁਸੀਂ ਗੀਤ ਸੁਣਾਉਣਾ ਚਾਹੁੰਦੇ ਸੀ ਕੋਈ? ਹਾਂਜੀ ਹਾਂਜੀ, ਮੈਂ ਆਪਣੀ ਕੁੜੀ ਲਈ ਲਿਖਿਆ ਸੀ ਗੀਤ, ਉਹ ਸੁਣਾਉਣਾ ਤੁਹਾਨੂੰ। ਅੱਛਾ, ਆਪਣੀ ਬਿਟੀ ਨੇ ਲਿਖਿਆ? ਹਾਂਜੀ ਹਾਂਜੀ। ਕਿਆ ਬਾਤ, ਤੂੰ ਧੀ ਦਿੱਤੀ ਹੈ ਮਾਲਕਾ, ਮੈਂ ਕਰਦਾ ਤੇਰਾ ਸ਼ੁਕਰੀਆ, ਨਿਮਤਾਂ ਹੋਰ ਵੀ ਹੋਣੀਆਂ, ਨਾਤੀ ਨਾਲੋਂ ਵੱਧ ਸੋਹਣੀਆਂ, ਮੇਰੇ ਦੇਖ ਕੇ ਛਾਲੇ ਹੱਥਾਂ 'ਚ ਉਹ ਕਰਦੀ ਰਹਿੰਦੀ ਫਿਕਰਿਆ, ਤੂੰ ਧੀ ਦਿੱਤੀ ਹੈ ਮਾਲਕਾ, ਮੈਂ ਕਰਦਾ ਤੇਰਾ ਸ਼ੁਕਰੀਆ। ਕਿਆ ਬਾਤ ਹੈ, ਕਿਆ ਬਾਤ, ਧੀ ਦੇ ਉੱਤੇ ਗੀਤ ਲਿਖਿਆ ਬਾਈ ਨੇ, ਕਮਾਲ ਕਰਤੀ ਜੀ। ਇਹ ਕੀ ਕੀ ਦਿੱਤੀ ਹੈ? ਤੂੰ ਧੀ ਦਿੱਤੀ ਹੈ ਮਾਲਕਾ, ਮੈਂ ਕਰਦਾ ਤੇਰਾ ਸ਼ੁਕਰੀਆ। ਕਿਆ ਬਾਤ ਹੈ, ਨਿਮਤਾਂ ਹੋਰ ਵੀ ਹੋਣੀਆਂ, ਨਾ ਧੀ ਨਾਲੋਂ ਕੋਈ ਸੋਹਣੀ, ਮੇਰੇ ਦੇਖ ਕੇ ਛਾਲੇ ਹੱਥਾਂ 'ਚ ਉਹ ਕਰਦੀ ਰਹਿੰਦੀ ਫਿਕਰ ਆ, ਤੂੰ ਧੀ ਦਿੱਤੀ ਹੈ ਮਾਲਕਾ, ਮੈਂ ਕਰਦਾ ਤੇਰਾ ਸ਼ੁਕਰੀਆ। ਦੋਸਤੋ, ਐਮ ਡੀ ਸਿੰਘ ਹੋਰਾਂ ਨੇ ਬਹੁਤ ਗੱਲਾਂ ਆਪਣੇ ਜੀਵਨ ਦੀਆਂ ਸ਼ੇਅਰ ਕੀਤੀਆਂ, 2009 ਤੋਂ ਲੈ ਕੇ ਅੱਜ 2024 ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ। ਤਾਂ ਲੰਬਾ ਸਮਾਂ ਇੰਗਲੈਂਡ ਦੇ ਵਿੱਚ ਰਹੇ, 4 ਸਾਲ ਉਸ ਤੋਂ ਬਾਅਦ ਆਪਣੀ ਜਰਨੀ ਜਿਹੜੀ ਹੈ ਦੁਬਾਰਾ ਆਪਣੇ ਹਮਸਫ਼ਰ ਦੇ ਨਾਲ ਇਹਨੇ ਸ਼ੁਰੂਆਤ ਕੀਤੀ, ਨਿਊਜ਼ੀਲੈਂਡ ਦੇ ਪਾਮਿਸਟਰ ਨੂੰ ਸ਼ਹਿਰ ਤੋਂ, ਅਤੇ ਦੁਬਾਰਾ ਗੀਤਾਂ ਦੇ ਵਿੱਚ ਆ ਗਏ ਨੇ। ਉਹ ਕਹਿੰਦੇ ਹੁਣ ਥੋੜ੍ਹਾ ਮੇਰੇ ਕੋਲ ਟਾਈਮ ਹੈ,
कि मैं लिख भी ज्यादा सकता ते गा भी सकता, पर प्रोमिस कर रहे हैं साडे स्टूडियो विच अपने श्रोतियां दे नाल कि हर महीने असी एक जिहड़ा गीत है वह जरूर तुहाडे मूहरे रखा करांगे, तुहाडे रूबरू करिया करांगे, तां जो तुहाडा प्यार सानूं जिहड़ा बरकरार मिल सके। तां एमडी सिंह दा जिहड़ा यूट्यूब चैनल है वह तुसीं जरूर फॉलो करना तां जो अच्छे अच्छे गीत तुसीं सुन सको, ते बहुत जल्द इन्हां दे नाल अगले गीत नूं लै के इसे जगह दे विच स्टूडियो तों असीं दुबारा रूबरू करावांगे, तुहाडे नाल हाजिर होवांगे। तद तक तुसीं देखदे रहो रेडियो साडे वाला। भाजी बहुत बहुत धन्यवाद है जी, फिर जरूर तुहाडे नाल मुलाकात। हाँ जी, थैंक यू, थैंक यू भाई, थैंक यू।